ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੈਲਕਮ ਬੈਕ ਟੂ ਨਿਊ ਬਲੌਗ ਹੋਪ ਯੂਅਰ ਗਾਈਜ਼ ਤੁਸੀਂ ਸਾਰੇ ਘੈਂਟ ਹੋਵੋਗੇ ਮੈਂ ਵੀ ਘੈਂਟ ਹਾਂ ਸੋ ਅੱਜ ਫਾਈਨਲੀ ਬਹੁਤ ਟਾਈਮ ਬਾਅਦ ਲੈ ਕੇ ਆਏ ਹਾਂ ਬਲੌਗ ਅਤੇ ਇਸ ਟਾਈਮ ਆਪਾਂ ਤੁਹਾਨੂੰ ਪਤਾ ਕਿੱਥੇ ਹਾਂ ਪਿੱਛੇ ਤੁਸੀਂ ਦੇਖ ਸਮਝ ਚੁੱਕੇ ਹੋਣੇ ਆ ਆਪਾਂ ਆਏ ਹੋਏ ਹਾਂ ਪਹਾੜਾਂ 'ਤੇ ਆਪਾਂ ਨੈਣਾ ਦੇਵੀ ਜਾ ਰਹੇ ਹਾਂ ਠੀਕ ਹੈ ਜੀ ਅਤੇ ਮੋਟਰਸਾਈਕਲਾਂ 'ਤੇ ਆਏ ਹਾਂ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਬਲੌਗ ਦੇਖਦੇ ਹੋ ਅੱਡ ਤੱਕ ਅਤੇ ਬਲੌਗ ਨੂੰ ਸਕਿੱਪ ਮਤ ਕਰਿਓ ਠੀਕ ਆ ਚਲੋ ਫਿਰ ਕਰਦੇ ਹਾਂ ਬਲੌਗ ਨੂੰ ਸ਼ੁਰੂ लो जी एक मोटरसाइकिल बना खड़ा एक चोपरा खड़े बाकी इधर खड़े अपने भरा सारे ते बाकी तुम दिखाने आ राउड नू आए आप पिछे दी घूम के आ थोड़ा जा सुन मसान जहा हो क्योंकि अस हाँ इस टाइम एक गड्डी आई है बाकी थोनू यार व्यू दिखाने व्यू बाबे सिरा एंड गल बात है जी ਮੰਦਰ 'ਚ ਮੱਥਾ ਟੇਕਣ ਲੱਗੇ ਹਾਂ ਬਾਕੀ ਇੱਧਰ ਬਾਕੀ ਇੱਧਰ ਜੇ ਵੀਡੀਓ ਅਲਾਟ ਹੋਈ ਤਾਂ ਬਣਾ ਲਾਂਗੇ ਜੇ ਨਹੀਂ ਹੋਈ ਤਾਂ ਫਿਰ ਮੱਥਾ ਟੇਕੇ ਬਾਅਦ ਵਿੱਚ ਮਿਲਦੇ ਹਾਂ ਚਲੋ ਚੱਲਦੇ ਹਾਂ ਪਹਿਲਾਂ ਮੱਥਾ ਟੇਕਦੇ ਹਾਂ ਅਤੇ ਹੁਣ ਚੱਲੇ ਆਪਾਂ ਬਾਹਰ ਅਤੇ ਧੂਆਂ ਇੱਧਰ ਮੰਦਰ ਆ ਮਾਤਾ ਜਿੱਥੇ ਮੱਥਾ ਟੇਕਦੇ ਹਾਂ ਮੱਥਾ ਟੇਕ ਲਿਆ ਆਪਾਂ ਨੇ ਹੁਣ ਬੂਟ ਪਾ ਲਏ ਜੋੜਾ ਘਰ ਬੂਟ ਖੋਲ੍ਹੇ ਨਾ ਇੱਧਰ ਦੇਖ ਲਓ ਭੀੜ ਘੱਟੇ ਆ ਇੰਨੀ ਜ਼ਿਆਦਾ ਵੀ ਨਹੀਂ ਹੈਗੀ ਭੀੜ ਬਹੁਤੀ ਜ਼ਿਆਦਾ ਭੀੜ ਨਹੀਂ ਹੈਗੀ ਮਤਲਬ ਘੱਟ ਨੋਰਮਲ ਜੀ ਆ ਮੱਥਾ ਆਰਾਮ ਨਾਲ ਟੇਕ ਹੋ ਗਿਆ ਸਾਡਾ ਅਤੇ ਅਸੀਂ ਰਾਤ ਆਏ ਸੀ ਰਾਤ ਮੈਂ ਸਟੋਰ ਨਹੀਂ ਕੀਤਾ रहा नहीं जाता ब्लॉग पे मेरा हाय गाइस सारे ब्लॉग शुरू किया रात क्योंकि नेरा बहुत हो गया था ਉੱਪਰਲੀ ਸਾਈਡ ਆ ਇਸ ਕਰਕੇ ਆਪਾਂ ਉੱਪਰ ਆ ਰਹੇ ਹਾਂ ਇਸ ਟਾਈਮ ਮੱਥਾ ਟੇਕ ਆਏ ਅਸੀਂ ਉਹ ਜੀ ਬੈਗ ਰੱਖੇ ਹੋਏ ਸੀ ਆਪਾਂ ਬੈਗ ਚੱਕ ਲਏ ਥੋੜ੍ਹਾ ਫੋਟੋ ਸੈਸ਼ਨ ਚੱਲ ਰਿਹਾ ਮੁੰਡਿਆਂ ਦਾ ਇੱਧਰ ਹੈਗਾ ਲੰਗਰ ਹਾਲ ਫਿਲਹਾਲ ਅਸੀਂ ਬੰਦ ਆ ਗੇਟ
ਆਪਾਂ ਚੱਲੇ ਥੱਲੇ ਨੂੰ ਬੈਗ ਬੂਗ ਚੱਕ ਲਿਆ ਆਪਾਂ ਜਾ ਰਹੇ ਆਪਾਂ ਇਸ ਟਾਈਮ ਘਰ ਨੂੰ ਦੇਦੇ ਹਾਂ ਸ਼ਾਇਦ ਆਨੰਦਪੁਰ ਸਾਹਿਬ ਹੋ ਜਾਈਏ चेक करो यार मित्रों ਚਾਲੇ ਪਾਤੇ ਆ ਘਰ ਨੂੰ ਤੇ HDFC ਬੈਂਕ ਹਾਂਜੀ ਉੱਤੇ ਖੜਾ ਗਿਆ ਵੀ ਪਾਣੀ ਘਟਾ ਵੇਲੇ ਐ ਸਰੋਵਰ ਬਣਾਇਆ ਹੋਇਆ ਮੰਦਰ ਮੁੰਦਰੇ ਨਾ ਹੁੰਨੇ ਉਰੇ ਤਾਂ ਜ਼ਿਆਦਾਤਰ ਦੇਖੇ ਇਹਦੇ ਦੁਕਾਨਾਂ ਦੇ ਨਾਲ ਲੱਗੇ ਹੋਇਆ ਬਣਾਈ ਬਾਕੀ ਇੱਧਰੋਂ ਦੇਖੋ ਬੱਦਲ ਆਉਣ ਲੱਗ ਗਿਆ ਵਿੱਚ ਨੂੰ ਤੁਹਾਨੂੰ ਸ਼ਾਇਦ ਦਿਖ ਨਹੀਂ ਰਿਹਾ ਹੋਣਾ ਬੱਦਲ ਆਉਣ ਲੱਗ ਗਿਆ फोटो ही बहुत खिंचते हैं इस टाइम भीड़ होने लग गई थोड़ी जी संगत आने लग गई है बाकी हम आप मोटरसाइकिल जिधर खड़ा है उधर जा रहे हैं इधर देखो थोड़ा जहा बदल आ गया इधर हेड तो इस टाइम आप जा रहे हैं हम मोटरसाइकिल चक्कन ते घर नू निकलन दी तैयारी आ यार 2 मिनट वीजा लेना पड़ेगा दुकान ते जाना क्या लेना हुण ए पाण जो का कुछ लेण लगे आ चल फिर लो जल्दी इधर कपड़े कुपड़े दी दुकान आ ओ जी क्या लेण लगे आ शुकर क्या लेइए शेर सिंह लेना कहते पता क्या चीज ले लेना गड्डी गुड्डी ले लेंगे गड्डे आप बधेरी है यार तो क्योंकि और चीज देख ला पिछले हेड तो थोड़ा देख भाई लो जल्दी यार तुम्हें पता मी आने वाला फिर लेट हो जाने अपने लो जी इस पार्किंग खड़ाए से मोटरसाइकिल स्टार्ट कर लिया मी पिया होया थोड़ा चिकड़ा हौली जाना पैना सानू क्योंकि तराई है थले बहुत डूंगी इधर चलता फोटो सेशन से उतो आए आप देख लो पहुंच चुके हैं गुरु की लाहौर तो 14 किलोमीटर से नैना देवी तो आनंदपुर साहब से उतर के उधर ही हट तो इस टाइम आप गुरु की लाहौर पहुंच गए हैं तो हम इधर जोड़ा घर इधर आ जोड़ा घर बूट खोल के बैग बूग रख के ना मत्था टेक दें दोबारा
ਅਨੰਦਪੁਰ ਸਾਹਿਬ ਪਹੁੰਚ ਚੁੱਕੇ ਆਪਾਂ ਕੱਚੀ ਜਗ੍ਹਾ ਦੇਖਣ ਆਏ ਸੀ ਇੱਧਰ ਗੋਆ ਪਹੁੰਚ ਗਏ ਕਹਿੰਦੇ ਗੋਆ ਦੇਖੋ ਆਪਾਂ ਕਿਹੜੇ ਰਸਤੇ ਨੂੰ ਤੁਰ ਕੇ ਜਾ ਰਹੇ ਹਾਂ ਇਹ ਥੋੜ੍ਹਾ ਜਿਹਾ ਰੋਪੜ ਤੋਂ ਸੋਰੀ ਅਨੰਦਪੁਰ ਸਾਹਿਬ ਤੋਂ ਜਦੋਂ ਆਉਂਦੇ ਹਾਂ ਨਾ ਰਸਤੇ ਦੇ ਵਿੱਚ ਪੈਂਦੀ ਜਗ੍ਹਾ ਇਹ ਉਹ ਦੇਖੋ ਕਿੰਨੇ ਲੋਕ ਨਹਾ ਰਹੇ ਆ ਪਾਣੀ ਵੀ 3-4 ਨਹਿਰਾਂ ਦਾ ਉਰੇ ਬੰਨ ਮਿਲਦੇ ਆ ਵੈਸੇ ਆਪਾਂ ਨਹਾਉਣਾ ਤਾਂ ਨਹੀਂ ਵੈਸੇ ਹੀ ਦੇਖਣ ਆਏ ਆਪਾਂ ਤਾਂ ਇਹ ਨਦੀ ਦਾ ਪਾਣੀ ਆਉਂਦਾ ਨਦੀ ਹੈ ਕੋਈ ਮੇਰੇ ਖਿਆਲ ਥੋੜ੍ਹਾ ਧਿਆਨ ਨਾਲ ਜਾਣਾ ਪੈਣਾ ਉਹ ਜੀ ਆਪਾਂ ਹੁਣ ਥੋੜ੍ਹਾ ਜਿਹਾ ਚੱਲਦੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਪਹੁੰਚ ਗਏ ਹਾਂ ਉਰੇ ਹੁਣ ਨਹਾਉਣ ਲੱਗੇ ਆ ਬਾਕੀ ਨਹਾਉਣੇ ਆਉਣ ਸਲਾਹ ਤਾਂ ਹੈ ਨਹੀਂ ਨਹਾਉਣ ਦੀ ਇਹ ਤਾਂ ਨਹਾਉਣ ਵੀ ਲੱਗੇ ਇਹ ਲੱਗੇ ਹੋਏ ਚੌੜਾ ਕਰਨ ਇਸ ਟਾਈਮ ਪਾਣੀ ਕਿੰਨਾ ਠੰਡਾ ਦੱਸੋ ਬਾਈ ਚੌੜ ਨਹੀਂ ਕਰਨੀ ਠੰਡਾ ਬਹੁਤਾ ਪਾਣੀ ਦੂਰ ਨਹੀਂ ਆਵੇ ਬਹੁਤਾ ਠੀਕ ਆ ਪਾਣੀ ਦੇਖ ਲਓ ਉਹ ਤੱਕ ਜਾ ਰਿਹਾ ਕੀਰਤਪੁਰ ਸਾਹਿਬ ਮਤਲਬ ਇੱਧਰ ਰਹਿ ਗਿਆ ਅਤੇ ਪਾਣੀ ਉਹ ਸਿੱਧਾ ਜਾ ਰਿਹਾ ਦਰਿਆ 'ਚ ਕਿਆ ਹੋ ਗਿਆ ਠੰਡਾ ਪਾਣੀ ਇੱਧਰ ਬਾਉਲ ਹੋ ਕੇ ਨਹਾ ਰਿਹਾ ਪਾਣੀ ਪੂਰਾ ਠੰਡਾ ਚਿਲਡ ਭਾਖੜਾ ਨਹਿਰ ਦਾ ਆ ਰਿਹਾ ਨਾ ਪਾਣੀ ਉਹ ਨਹਾਇਆ ਡੁੱਡੂ ਡੁੱਬੇ ਨਹੀਂ ਹਾਲੇ ਤੱਕ ਯਾਰ ਕਿੰਨਾ ਪਾਣੀ ਠੰਡਾ ਪਾਣੀ ਦੇਖੋ ਯਾਰ ਬਾਈ ਬਹੁਤ ਤੇਜ਼ ਚੱਲ ਰਿਹਾ ਪਾਣੀ ਜਿਹੜੀ ਉਹ ਨਹਿਰ ਆ ਰਹੀ ਨਾ ਉੱਧਰੋਂ ਉੱਧਰੋਂ ਜ਼ਿਆਦਾ ਪਾਣੀ ਤੇਜ਼ ਆ ਰਿਹਾ ਇਹ ਭਾਖੜਾ ਨਹਿਰ ਮੇਨ ਹੈ ਨਾ ਇੱਥੇ ਫਲੋ ਜ਼ਿਆਦਾ ਵੱਧਦਾ ਪਾਣੀ ਦਾ ਆਹ ਦੇਖੋ ਕਿੰਨਾ ਤੇਜ਼ ਪਾਣੀ ਹੈ ਵੈਸੇ ਨੇੜੇ ਨੇੜੇ ਨਹਾ ਰਿਹਾ ਕੈਮਰੇ ਵਿੱਚ ਲੱਗਦਾ ਵੀ ਦੂਰ ਨਹਾ ਰਿਹਾ ਨੇੜੇ ਹੀ ਆ ਪਾਣੀ ਦੇ ਜਿਵੇਂ ਦੇਖੋ ਆਹ ਤੱਕ ਪਾਣੀ ਆ ਉਰੇ ਤੱਕ ਇੱਥੇ ਨਹਾ ਰਿਹਾ ਬਸ ਕਿਉਂਕਿ ਗੋਡੇ ਤੱਕ ਪਾਣੀ ਉਰੇ ਉਹ ਰੋਪੜ ਨੂੰ ਚਲੇ ਜਾਂਦਾ ਰੋਡ ਜਿਹੜਾ ਰੋਪੜ ਨੂੰ ਇਹ ਪੁਲ ਕੀਰਤਪੁਰ ਸਾਹਿਬ ਵਾਲਾ ਪੁਲ ਆ ਗਿਆ ਇੱਧਰ ਨਦੀ ਆ ਇਹ ਪਾਣੀ ਬਹੁਤ ਜ਼ਿਆਦਾ ਠੰਡਾ ਨਹਾਉਣ ਨਹੀਂ ਰਹੇ ਸੂਰਜ ਕਰਕੇ ਨਾ ਥੋੜ੍ਹੀ ਜਿਹੀ ਉਹ ਵਾ ਜਿਹੜੀ ਸੂਰਜ ਨਾਲ ਬ੍ਰਾਈਟਨੈਸ ਨਾ ਬਲੈਕ ਬਲੈਕ ਦਿਖ ਰਹੇ ਆ ਇੱਧਰ ਨੂੰ ਜੇ ਬਣਾਵਾਂਗੇ ਵੀਡੀਓ ਤਾਂ ਬਹੁਤ ਘੱਟ ਬਣੂਗੀ ਇੱਧਰ ਨੂੰ ਚਲੋ ਚੱਲਦੇ ਆ ਫਿਰ ਉਰੇ ਤੋਂ ਨਾ ਨੂੰ ਸਾਰਿਆਂ ਨੇ ਕੱਪੜੇ ਕੁੱਪੜੇ ਪਾ ਲਏ ਅਤੇ ਉੱਥੋਂ ਆਏ ਆਪਾਂ ਨਹਾ ਕੇ ਚਲੋ ਚੱਲਦੇ ਆ ਜਿਹੜੀ ਇਹਨਾਂ ਨੇ ਇੱਥੇ ਬਾਈ ਨੇ ਸਾਡੇ ਨੇ ਚਾਬੀ ਉੱਤੇ ਗੇਰੀ ਹੋਈ ਸੀਗੀ ਉਹ ਕੱਪੜੇ ਕੁੱਪੜੇ ਚੇਂਜ ਕਰਨ ਲੱਗੇ ਚਾਬੀ ਗੇਰਤੀ ਸੀਗੀ ਉੱਥੇ ਆਹ ਮਿਲ ਗਈ ਵੀਰੇ ਅਤੇ ਉਹਨਾਂ ਨੇ ਇਸ਼ਾਰਾ ਕਰਤਾ ਆਪਾਂ ਨੇ ਉੱਤੇ ਵੀ ਚਾਬੀ ਮਿਲ ਗਈ ਆ ਉਹਨਾਂ ਨੂੰ ਵੀ ਲੱਗ ਗਿਆ ਪਤਾ ਅਤੇ ਇਸ਼ਾਰਾ ਕਰਤਾ ਆਪਾਂ ਨੇ ਵੀ ਚਾਬੀ ਮਿਲ ਗਈ ਆ ਬਹੁਤ ਵਧੀਆ ਗੱਲ ਆ ਵੈਸੇ ਚਾਬੀ ਮਿਲ ਗਈ ਨਹੀਂ ਤਾਂ ਫਿਰ ਲੋਕ ਤੋੜਨਾ ਪੈਣਾ ਸੀਗਾ ਦੁਬਾਰਾ ਪਵਾਉਣਾ ਪੈਣਾ ਸੀਗਾ